ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਕਫ ਬਾਰੇ। ਕਫ ਨੂੰ ਆਯੁਰਵੇਦ ਦੇ ਵਿੱਚ ਕਾਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਾਸ ਇੱਕ ਲੱਛਣ ਦੇ ਰੂਪ ਵਿੱਚ ਵੀ ਆਉਂਦਾ ਹੈ ਅਤੇ ਇੱਕ ਸੁਤੰਤਰ ਰੋਗ ਦੇ ਰੂਪ ਦੇ ਵਿੱਚ ਵੀ ਇਹਦਾ ਵਰਣਨ ਆਯੁਰਵੇਦ ਦੇ ਵਿੱਚ ਮਿਲਦਾ ਹੈ। ਕਫ is a natural urge that helps in clearing the respiratory system following the irritants or mucus types acute chronic acute cough। ਜਦੋਂ ਖਾਂਸੀ 3 ਹਫ਼ਤਿਆਂ ਤੋਂ ਘੱਟ ਸਮੇਂ ਤੱਕ ਰਹਿੰਦੀ ਹੈ ਤਾਂ ਉਸ ਨੂੰ acute cough ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦੋਂ ਖਾਂਸੀ 8 ਹਫ਼ਤਿਆਂ ਤੋਂ ਵੱਧ ਸਮੇਂ ਤੱਕ ਰਹਿੰਦੀ ਹੈ ਤਾਂ ਉਸ ਨੂੰ chronic cough ਦੇ ਨਾਮ ਨਾਲ ਜਾਣਿਆ ਜਾਂਦਾ ਹੈ। Common infectious causes of acute cough: bronchitis, sinusitis, common cold, influenza, laryngitis, pneumonia, whooping cough, COPD, lung cancer, tuberculosis, emphysema, cystic fibrosis. Other causes of cough: allergies, choking, GERD disease, heart failure, inhalation of foreign particles, irritants such as perfume, fragrance from body deodorants. Other symptoms that may accompany chronic cough: hoarseness, sore throat, heartburn, bad taste in mouth. Different types of chronic cough: dry cough, ਇਸ ਦੇ ਵਿੱਚ ਬਲਗਮ ਨਹੀਂ ਬਣਦੀ। wet cough, ਖੰਘ ਦੇ ਨਾਲ ਬਲਗਮ ਆਉਂਦੀ ਹੈ। barking cough, ਕੁੱਤੇ ਦੇ ਭੌਂਕਣ ਵਾਂਗੂ ਆਵਾਜ਼ ਆਉਂਦੀ ਹੈ। stress cough, ਜਦੋਂ ਇਨਸਾਨ ਕਿਸੇ ਸਟ੍ਰੈਸ ਦੇ ਵਿੱਚ ਹੁੰਦਾ ਹੈ ਉਸ ਸਮੇਂ ਜਿਹੜੀ ਖੰਘ ਹੁੰਦੀ ਹੈ ਉਸ ਨੂੰ ਸਟ੍ਰੈਸ ਕਫ ਕਿਹਾ ਜਾਂਦਾ ਹੈ। ਪ੍ਰੀਕਾਸ਼ਨਸ: ਸਟੇ ਹਾਈਡਰੇਟਡ, ਮਸਾਲੇਦਾਰ ਭੋਜਨ ਤੋਂ ਪਰਹੇਜ਼ ਕੀਤਾ ਜਾਵੇ, ਫਾਸਟ ਫੂਡ ਤੋਂ ਪਰਹੇਜ਼ ਕੀਤਾ ਜਾਵੇ, ਇਨਹੇਲ ਸਟੀਮ, ਨਮਕ ਵਾਲੇ ਪਾਣੀ ਦੇ ਗਰਾਰੇ ਕੀਤੇ ਜਾਣ। ਆਯੁਰਵੈਦਿਕ ਟ੍ਰੀਟਮੈਂਟ: ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਲਾਈਫ ਸਟਾਈਲ ਮੋਡੀਫਿਕੇਸ਼ਨਸ, ਮਸਾਲੇਦਾਰ ਭੋਜਨ ਤੋਂ ਪਰਹੇਜ਼ ਕੀਤਾ ਜਾਵੇ, ਵਿਸ਼ਾਖਾ ਮਧੂ, ਤੁਲਸੀ, ਪਿਪਲੀ, ਯਸ਼ਟੀ ਮਧੂ, ਮੁਲੱਠੀ। ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਕਫ ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ਕੰਪਲੀਕੇਸ਼ਨਸ: ਸਿਰ ਦਰਦ, ਉਲਟੀ ਵਾਂਗੂ ਮਹਿਸੂਸ ਹੁੰਦਾ ਹੈ, ਨੀਂਦ ਬਾਰ-ਬਾਰ ਖੁੱਲਦੀ ਹੈ, ਨੌਜ਼ੀਆ। ਇੰਨਾ ਕੁ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।